ਸ਼ਾਬਾਸ਼ ਭਾਈ, ਗੁਲਾਮ ਖੇਲ ਵਾਲਿਓ, ਤੁਹਾਡੀ ਜ਼ਿੰਦਗੀ ਹੋਵੇ ਅਤੇ ਜ਼ਿੰਦਗੀ ਮੌਤ ਦਾ ਪਤਾ ਨਹੀਂ। ਕੋਸ਼ਿਸ਼ ਕਰੇ ਸਮੇਂ ਤਾਰੀਖ ਤੋਂ ਬਾਹਰ ਨਾ ਬਣਿਆ, ਦੋ ਆਸੂ ਆ ਕੇ ਜ਼ਰੀਏ ਨਜਾਤ ਪੜ ਰਹੇ ਸੀ। ਪਰ ਮੈਨੂੰ ਦਾਈ ਮੈਂ ਗੁਜ਼ਰੇ ਦੁੱਖਾਂ ਨੂੰ ਯਾਦ ਕਰਕੇ ਨਹੀਂ ਪਿਆ ਰੋਂਦਾ, ਅੱਜ ਵਾਲੇ ਦੁੱਖ ਨੂੰ ਯਾਦ ਪਿਆ ਕਰੇ ਨਾ। ਦਾਈਆ ਦੀਏ ਮੌਲਾ ਕਿਹੜਾ ਦੁੱਖ ਏ, ਪਰ ਮੈਨੂੰ ਕਿਤਵਾਂ ਦੀਏ ਮੇਰੀ ਧੀ ਦੀ ਡੋਲੀ ਨੂੰ ਗਿਆ। ਦਾਈਆ ਦੇ ਤ੍ਰੀਜਾ ਦੀਏ ਫਰਮੇ ਦਿਨ ਦਸਤੂਰ ਏ, ਤ੍ਰੀਏ ਦਿਹਾੜੇ ਮਾਵਾਂ ਧੀਆਂ ਨੂੰ ਮਿਲਣ ਵੈਂਦੀਆਂ। ਸ਼ਾਬਾਸ਼, ਹੌਸਲੇ ਨਾਲ ਜਿੱਥੇ ਜਾ ਮਿਲਦੀ ਹੁਣ ਬਾਂਦੇ ਵਜੋਂ। ਆਲੀਆ ਦੀ ਮਾਂ ਤਾਂ ਇਹ ਕੋਈ ਨਾ, ਮਾਂ ਨੂੰ ਯਾਦ ਕਰਕੇ ਰੋਂਦੀ ਬੈਠੀ ਉਹ ਸੀ। ਹੌਸਲੇ ਵਾਲਾ ਸੁਣਦੇ ਪਿਆ ਬਸ। ਸ਼ਾਬਾਸ਼, ਮੌਲਾ ਬੜੀਆਂ ਕੂਕਾਂ ਕਬੂਲ ਕਰੇ। ਦਾਈਆ ਦੀ ਇਜਾਜ਼ਤ ਦਿਓ ਮੌਲਾ, ਮੈਂ ਪਤਾ ਕਰਾਵਾਂ ਜਨਾਬੇ ਜਾਫਰ ਤਿਆਰ ਦੀ ਹਵੇਲੀ ਜਾਈਏ, ਡਿੱਠੇ ਮੇਰੀ ਸੈਣ ਮੁਸੱਲੇ 'ਤੇ ਬੈਠੀਏ। ਆਦੀਏ ਮੈਂ ਗੌਰ ਨਾਲ ਡਿੱਠੇ ਤਾਂ ਰੋ ਰੋ ਕੇ ਅੱਖੀਂ ਸੁਰਖ ਕੀਤੀ ਬੈਠੀ ਆਈ। ਮੈਂ ਪੁੱਛਿਆ ਏ ਸੈਣ ਰੋਂਦੀ ਕਿਉਂ ਵੇ, ਤੂੰ ਆ ਮਾਂ ਦੀ ਧੀ ਨੂੰ ਮਖਦੂਮਾ ਮਾਂ ਦੀ ਧੀਏ ਕਿਹੜੀ ਗੱਲ ਰੁਆਈ। ਸੁਣ ਸੋ ਮੇਰੀ ਸੈਣ ਪਰਮੇ ਦੀ ਦਾਈ ਅੰਮਾ, ਮੈਂ ਮਾਂ ਨੂੰ ਯਾਦ ਕਰਕੇ ਨਹੀਂ ਪਈ ਰੋਂਦੀ, ਅੱਜ ਵਾਲੇ ਦੁੱਖ ਨੂੰ ਯਾਦ ਕਰਕੇ ਪਈ ਰੋਂਦੀ ਹਾਂ। ਦਾਈਆ ਦੀਏ ਕਿਹੜਾ ਦੁੱਖ ਏ, ਮੇਰੀ ਸੈਣ ਫਰਮੀ ਦੀ ਦਾਈ ਅੰਮਾ, ਜਿਹੜੇ ਵਿਰਾਹ ਦੇ ਬਗੈਰ ਇੱਕ ਪਲ ਨਹੀਂ ਮਿਸਦੀ। ਸ਼ਾਬਾਸ਼ ਭਾਈ, ਸ਼ਾਬਾਸ਼, ਹੌਸਲੇ ਨਾਲ। ਅੱਲਾ ਤੁਹਾਡੇ ਗੁਨਾਹ ਮਾਫ਼ ਕਰੇ, ਮੈਂ ਰਾਜ਼ੀ ਹਾਂ। ਜਿਹੜੇ ਵਿਰਾਹ ਦੇ ਬਗੈਰ ਪਲ ਨਹੀਂ ਮਿਸਦੀ, ਤ੍ਰੀਆ ਦਿਹਾੜਾ ਨਾ ਉਹ ਸੈਣ ਵਿਰਾਹ ਨੂੰ ਡਿੱਠਾ ਏ, ਨਾ ਬਿਰਾ ਦਾ ਚਿਹਰਾ ਡਿੱਠਾ ਏ। ਹਾਂ ਨਾ ਲਾ ਕੇ ਆਦੀਏ ਘਬਰਾ ਨਹੀਂ, ਮੈਂ ਹੁਸੈਨ ਬਾਦਸ਼ਾਹ ਨੂੰ ਲੈ ਆਨੀ ਆ। ਅੱਲਾਹੁ ਅਕਬਰ। ਅਲੀ ਦੇ ਵੇਲੇ ਚਾਹੀਏ ਆਪਣੇ ਆਪ ਨੂੰ ਆਦੀਏ ਅੱਗੇ ਗਈ ਆ, ਉਹ ਸਿਰਫ ਅਲੀ ਬੈਠਾ ਰਹਿੰਦਾ, ਹੁਣ ਪੂਰਾ ਵੇੜਾ ਬੈਠਾ ਰਹਿੰਦਾ ਏ। ਕਿੱਦਾਂ ਹੀ ਹਸਨ ਬੈਠਾ ਰਹਿੰਦਾ ਏ, ਕਿੱਦਾਂ ਹੀ ਹੁਸੈਨ, ਧੀਆਂ ਵੱਖਰੀਆਂ ਪਈਆਂ ਰੋਂਦੀਆਂ। ਕੋਲ ਆ ਕੇ ਆ ਰਹੀ ਆਈ ਅੱਗੇ ਗਈ ਆ, ਉਹ ਸਿਰਫ ਇਕੱਲੇ ਬੈਠੇ ਰੋਂਦੇ ਆਏ, ਹੁਣ ਸਾਰਾ ਵਿਹੜਾ ਪਿਆ ਰੋਂਦਾ ਏ। ਅਲੀ ਇਸ਼ਾਰਾ ਉਦਾ ਹੀ ਕੀਤਾ ਏ ਜਿਹਦੇ ਹੁਸੈਨ ਬਾਦਸ਼ਾਹ ਬੈਠੇ ਆਏ। ਸੁਣ ਸੋ ਜਿਹੜੇ ਰੋਣ ਆਇਓ, ਕੋਲ ਆ ਕੇ ਆ ਰਹੀ ਮੌਲਾ, ਮੈਂ ਇੱਧਰ ਵੇਖਿਆ ਏ ਜਿਹੜੇ ਰੋਣ ਆਇਓ, ਮੇਰੀ ਸਾਰੀ ਮਿਹਨਤ ਜਿਸੇ ਖਾਤੇ ਰੇ। ਆ ਦਿੰਦਾ ਅੰਮਾ ਕਿਵੇਂ ਨਾ ਰੋਵਾਂ, ਥੋੜ੍ਹੀ ਦੇਰ ਪਹਿਲੇ ਮੈਨੂੰ ਅੰਮਾ ਲਾਰਾ ਖਾ ਵਿੱਚ ਮਿਲਣ ਆਈਏ, ਜਿਹਦੇ ਸਿਰ ਦੇ ਵਾਲ ਖੁੱਲ੍ਹੇ ਹੋਇਆ ਏ, ਮੇਰੀਆਂ ਚੋਟੀਆਂ ਚੁੰਮਦੀ ਰਹੀਏ, ਮੇਰਾ ਗਲ ਚੁੰਮਦੀ ਰਹੀਏ। ਮੈਨੂੰ ਆਦੀ ਆਈ ਹੁਸੈਨ, ਤੂੰ ਘਾਰੇ 'ਚ ਬੈਠਾ ਏ, ਭੈਣ ਮੁਸੱਲੇ 'ਤੇ ਰੋਂਦੀ ਬੈਠੀ ਆਈ। ਅੱਲਾਹੁ ਅਕਬਰ। ਪਰਸਾਂ ਹੀ ਸਹੀ ਜ਼ਿੰਮੇਦਾਰੀ ਨਾਲ ਬਾਬੂ ਦੁੱਖ ਲਾਂ, ਅੱਲਾਹੁ ਅਕਬਰ। ਅਜੇ ਹੈਰਾਨ ਹੋ ਗਈਆਂ, ਕੋਈ ਅਜੀਬ ਭੈਣ ਭਰਾ ਦਾ ਸੰਗ ਹੈ, ਕੋਈ ਅਜੀਬ ਰਿਸ਼ਤਾ ਹੈ। ਅਜੇ ਅਯਾ ਅਲੀ ਇਜਾਜ਼ਤ ਦਿਓ, ਮੈਂ ਹੁਸੈਨ ਨੂੰ ਭੈਣ ਮਿਲਾ ਲਿਆ ਵਾਂ। ਸਰਕਾਰ ਫਰਮੈਂਦੇ ਨੇ ਇੱਕ ਹੁਸੈਨ ਨੂੰ ਨਾ ਲਏ ਵਾਂ, ਮੇਰੇ ਸਾਰੇ ਬਾਲਾਂ ਨੂੰ ਲਏ ਵਾਂ। ਹਰ ਬੰਦਾ ਰੋਸੀ ਜਿਹੜੇ ਨੀਅਤ ਕਰਕੇ ਆਇਓ, ਦਾਈਆ ਦੀ ਆਦਰਾ ਤਾਂ ਸਾਰੇ ਇਕੱਠੇ ਤੁਰਦੇ ਆਇਆ।
ਅੱਧ ਰਾਤ ਬਾਅਦ ਹੁਸੈਨ ਦੇ ਕਦਮ ਵਧਣ ਲੱਗ ਗਏ। ਜਨਾਬੇ ਅਬਦੁੱਲਾ ਦੇ ਵੇਲੇ ਕਦਮ ਰੱਖਿਆ, ਮੇਰੀ ਸੈਨ ਸੁੱਤੀ ਹੋਈ ਹੈ, ਚਿਹਰੇ 'ਤੇ ਧੁੱਪ ਆਈ ਹੋਈ ਹੈ। ਉਦੋਂ ਆਏ ਜਦੋਂ ਛਾਂ ਬਣਦੀ ਆਈ, ਹੁਸੈਨ ਆਬਾਦੀ ਛਾਂ ਬਣਾਈਏ। ਸੁਭਾਨ ਅੱਲਾ, ਹਰ ਬੰਦੇ ਦਾ ਦਿਲ ਜੁੜ ਗਿਆ, ਇੰਨੇ ਠੰਡਕ ਮਹਿਸੂਸ ਹੋਈਏ, ਅੱਖ ਖੁੱਲੀਏ, ਆਦੀਏ ਕੌਣੇ ਮੇਰੇ ਕੋਲ ਖਲੋਵਾ ਨਾ ਲਾ, ਆਵਾਜ਼ ਆਇਆ ਤੇਰਾ ਹੁਸੈਨ ਵੀਰਾ। ਸੁਭਾਨ ਅੱਲਾ, ਫਰੀਨ ਬੀਬੀ ਆਦੀ ਆ ਮੇਰੇ ਕੋਲ ਬਏ, ਮੈਂ ਤੇਰਾ ਚਿਹਰਾ ਵੇਖ ਲਈ, ਕਿਲੇ ਦਾ ਖੜਾ ਏ, ਜਿਲੇ ਦੀ ਤੇਰੇ 'ਤੇ ਧੁੱਪ ਆਈਏ, ਮੈਂ ਛਾਂ ਬਣਾਈਏ। ਹੁਣ ਜਿਹੜੇ ਨੀਅਤ ਕਰਕੇ ਆਇਓ, ਅੱਜ ਤਰੇ ਮੁਹਰਮ ਦਾ ਦਿਨ ਏ, ਕਦਾ ਨਾ ਵੈਸੀ, ਹਰ ਬੰਦ ਬੰਦਾ ਰੋਂਦਾ ਨਿਕਲ ਸੀ, ਜਿਲੇ ਦੇ ਤੇਰੇ 'ਤੇ ਧੁੱਪ ਆਈਏ, ਮੈਂ ਛਾਂ ਬਣਾਈਏ। ਉਸੇ ਵੇਲੇ ਮੇਰੀ ਸੈਨ ਪਰ ਮੇਰੀ ਹੁਸੈਨ ਵਾਅਦਾ ਪਈ ਕਰੇ ਨੀਆ, ਉਧਾਰ ਲਾ ਹਿੱਸਾ। ਹਰ ਬੰਦੇ ਦਾ ਦਿਲ ਜੁੜ ਗਿਆ, ਕੋਈ ਵਕਤ ਆ ਸੀ ਤੂੰ ਧੁੱਪ ਤੇ ਉਸੇ ਮੈਂ ਛਾਂ ਬੜਾ ਸਾ। ਬਾਬਾ ਜਾਨ ਹੱਥ ਨਾ ਜੋੜੋ, ਮੈਂ ਨੌਕਰਾਂ ਅੱਲਾ ਵਾਸਤੇ ਮਿਹਨਤ ਕਰੇ ਨਾ, ਹੱਥ ਜੁੜੇ ਦਿਓ ਸਾਨੂੰ ਉਹਦਾ ਵੀ ਦੀਦੀ ਜੀ ਦਾ ਮੰਦਰ ਯਾਦ ਆਉਂਦਾ ਹੈ। ਜਿਹੜੇ ਕੁੱਤੇ ਦਾ ਜੇ ਬੱਚਾ ਜ਼ਰਬਾ ਪਿਆ ਮਰੇਂਦਾ, ਹੁਸੈਨ ਦੀ ਨਿੱਕੀ ਜਿਹੀ ਦੀ ਆਈ, ਜਿਹੜੇ ਨਿੱਕੇ ਨਿੱਕੇ ਹੱਥ ਜੋੜ ਕੇ ਆਦੀ ਆਈ ਨਾ ਮਾਰ ਮੇਰਾ ਕੱਸਾ ਬਾਬਾ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਮੈਂ ਰਾਜ਼ੀਆਂ ਸਨ ਅੱਲਾ ਅਕਬਰ ਮਸਾਏ ਦੇ ਦਿਨੇ ਮੇਰੇ ਅੱਲਾ, ਕੋਈ ਵਕਤ ਆ ਸੀ ਹੁਸੈਨ ਮੇਰਾ ਧੁੱਪ ਤੇ ਸੀ ਮੈਂ ਛਾਂ ਬਣਾ ਸਾਂ, ਪਰ ਮੈਨੂੰ ਵਾਅਦਾ ਨਾ ਕਰ, ਵਾਅਦੇ ਪੂਰੇ ਕਰਨੇ ਪਏ, ਮੈਨੂੰ ਕਿਵੇਂ ਬਣੇ ਸੇ। ਬੀਬੀ ਆਦੀ ਦੁਆ ਕਰ, ਅੱਲਾ ਮੇਰੀ ਝੋਲੀ ਆਬਾਦ ਕਰੇ, ਮੈਂ ਪੁੱਤਰਾਂ ਨੂੰ ਭੇਜੇ ਸਾਂ, ਵੰਜੋ ਮਾਮੇ ਤੇ ਧੁੱਪ ਆਈ ਨੇ, ਛਾਂ ਬਣਾਓ। ਪਰ ਮੈਨੇ ਅੰਮਾ ਦੀ ਜਾਈ, ਵਾਅਦਾ ਨਾ ਕਰ, ਜੇ ਬਰ ਤਕਦੀਰ ਮੈਂ ਘਰ ਤੋਂ ਬਾਹਰ ਸੁੱਤਾ ਹੋਇਆ, ਕੋਈ ਪੱਥਰ ਦੇ ਲੈ ਜਿਹਨੂੰ ਰੋਵਣ ਨਾ ਆਵੇ, ਮੈਂ ਬੜੀ ਮਿਹਨਤ ਨਾਲ ਕਲਾ ਪੜਦਾ, ਪੁੱਤਰਾਂ ਨੂੰ ਭੇਜੇ ਸਾਂ, ਪਰ ਮੈਨੂੰ ਵਾਅਦਾ ਨਾ ਕਰ, ਅੱਲਾ ਦੀ ਮਸ਼ੀਅਤ ਏ, ਔਖਾ ਵੇਲਾ ਆਵੈਂਦਾ ਏ, ਹੋ ਸਕਦਾ ਏ ਪੁੱਤਰੀ ਨਹੀਂ ਆਉਂਦੇ, ਵਾਕੇ ਕਰੇ ਸੇ। ਬੀਬੀ ਆਦੀ 18 ਬਿਰਾਵਾਂ ਦੀ ਭੈਣਾ, ਇਹ ਜੀ ਨਹੀਂ ਗੋਲਾਂ ਖੇਲ ਆ ਲਿਓ, ਜਿਵੇਂ ਮੈਂ ਮਸਾਂ ਪੜਾਂਦਾ ਦੀਆਂ, ਕਿਆਮਾ ਦਾ ਵੇਲਾ, ਬੀਬੀ ਆਦੀ ਇੱਕ ਬਿਰਾ ਨੂੰ ਭੇਜੇ ਸਾਂ, ਵੰਜੋ ਮੇਰੇ ਬਿਰਾ ਤੇ ਧੁੱਪ ਆਈਏ, ਛਾਂ ਬਣਾਓ, ਮੈਂ ਤੇ ਰਾਤੀ ਮਜਲਿਸ ਮੁਕਾ ਛੋੜੀਏ, ਪਰ ਮੈਂ ਦੇ ਨੰਮਾ ਦੀ ਜਾਈ, ਦੁੱਖਾ ਵੇਲਾ ਆਵੈਂਦਾ, ਹੋ ਸਕਦਾ ਹੈ ਬਿਰਾ ਹੀ ਨਹੀਂ ਆਉਂਦੇ, ਪੋਤਰੀ ਨਹੀਂ ਆਉਂਦੇ, ਤੇਰੀ ਵੀ ਕਿਸਮਤ ਕੁੱਲਾਂ ਖੇਲਾ ਲਿਆ ਤੇ ਮੇਰੀ ਵੀ ਕਿਸਮਤ, ਬੀਬੀ ਆਦੀ ਜੇ ਪੋਤਰੀ ਨਾ ਹੋਏ, ਬਿਰਾ ਹੀ ਨਾ ਹੋਏ, ਅੰਮਾ ਦਾਰਾ ਦੀ ਚਾਦਰ ਕਰ ਲੈ ਸਾ। ਰੋਵੋ ਤੁਹਾਡੇ ਮਦਾ ਵੀ ਰੋਣਾ ਜਾਏ, ਇੰਜੇ ਰੋਵੋ ਜਿਵੇਂ ਤੁਰਦੇ ਲੈ ਹੁਸੈਨ ਵਧਾ ਰੋਂਦਾ, ਇੰਜੇ ਰੋਵੋ ਜਿਵੇਂ ਤੁਰਦੇ ਲੈ ਲਾਰਾ ਦੀਆਂ ਧੀਆਂ ਵਧੀਆਂ ਰੋਂਦੀਆਂ, ਇੰਜੇ ਰੋਵੋ ਜਿਵੇਂ ਤੁਰਦੇ ਵੇਲੇ ਹੁਸੈਨ ਵਧਾ ਦਾ ਅਲਵਿਦਾ, ਮੇਰੇ ਨਾਨੇ ਦਾ ਮਦੀਨਾ। ਸੁਭਾਨ ਅੱਲਾ, ਜੇ ਬਿਰਾਜ ਨਾ ਹੋਏ, ਪੋਤਰੀ ਕਿਦਾਂ ਹੀ ਗਏ ਹੋਏ, ਵਾਕੇ ਕਰੇ ਸੇ, ਇਸ ਤੋਂ ਵੀ ਔਖਾ ਜਿਹਾ ਜੁਮਲਾ ਹੈ। ਬੀਬੀ ਆਦੀ ਅੰਮਾ ਜ਼ਹਰਾ ਦੀ ਚਾਦਰ ਕਰ ਲਏ ਸਾ, ਹੰਝੂ ਤਰ ਪਈਆਂ ਨਾ ਜ਼ਹਰਾ ਦੇ ਪੁੱਤਰ ਦੀਆਂ, ਉਹ ਆਖਿਰ ਤਾਈ ਮੈਂ ਤੇਰੀ ਹਸਰਤ ਪੂਰੀ ਕਰੇ ਨਾ, ਸ਼ੀਆ ਸੁਣੀਓ, ਬੀਬੀ ਆਦੀ ਮੈਂ ਮਾਂ ਜ਼ਹਰਾ ਦੀ ਚਾਦਰ ਕਰ ਲਏ ਸਾ, ਜਿਲੇ ਚਾਦਰ ਦਾ ਨਾਂ ਆਇਆ ਹੁਸੈਨ ਦੀਆਂ ਅੱਖੀ ਸਾਵਾਂ ਦੇ ਬਦਲਾਰ ਵਸਣ ਲੱਗ ਗਈਆਂ, ਮੈਨੂੰ ਗੱਲਾਂ ਕਿਆ ਦੇ ਜ਼ੈਨਬ, ਜੇ ਚਾਦਰ ਹੀ ਨਾ ਹੋਈ। ਸੁਭਾਨ ਅੱਲਾ, ਸੁਭਾਨ ਅੱਲਾ, ਸੁਭਾਨ, ਵੱਧ ਕੇ ਕਰੇ ਸੇ, ਜਿਹੜੇ ਬੀਬੀ ਆ ਕੇ ਹੁਸੈਨ ਆ ਕੇ ਚਾਦਰ ਹੀ ਨੋਈ, ਵੱਧ ਕੇ ਕਰੇ ਸੇ, ਉਸ ਵੇਲੇ ਅਲੀ ਦੀ ਧੀਆ ਦੀ ਵੇ ਵੀਰ, ਵਾਅਦਾ ਜੇ ਕੀਤਾ ਹੈ ਵਾਅਦਾ ਨਿਭਾਇਸਾ, ਜੇ ਚਾਦਰ ਹੀ ਨਾ ਹੋਈ, ਮੈਂ ਹੱਥਾਂ ਦੀ ਛਾਂ ਬਣਾਇਸਾ, ਤੇਰੀ ਵੀ ਮਰਜ਼ੀ ਕਿਸਮਤ ਤੇ ਮੇਰੀ ਵੀ ਕਿਸਮਤ, ਭੈਣ ਦੇ ਗਲ 'ਚ ਬਾਈ ਚ ਪਾਈਆਂ ਗੱਲਾਂ, ਕਿਆ ਦਿਨ ਜ਼ੈਨਬ,
ਜੇ ਹਾਥੀ ਪਾਰੇ ਨਾ ਹੋਏ। ਸ਼ਾਬਾਸ਼ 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 ਅੱਲਾਹ ਅਕਬਰ। ਉਹ ਵੇਲਾ ਆ ਗਿਆ ਹੁਸੈਨ ਢਾਈ ਮਾਰ ਕੇ ਵਧਾ ਰੋਂਦਾ ਹੈ। ਉਹ ਵੇਲਾ ਆਇਆ ਭੈਣ ਪੁੱਛਦੀ ਰੋਂਦਾ ਕਿਉਂ ਹੈ? ਮੈਂ ਤੇਰੇ ਆਦੀ ਭਈਵਾਲ ਪਰ ਮੈਨੇ ਨੰਮਾ ਦੀ ਜਾਈ ਦੋ ਔਖੇ ਮਹਾਲ ਆ ਗਏ। ਏ ਕਰਬਲਾ ਏ ਬੀਆ ਸ਼ਾਮ ਏ ਬੀਬੀਆ ਦੀ ਸੌਖਾ ਤੂੰ ਲੈ ਲੈ ਔਖਾ ਮਹਾਲ ਮੈਂ ਚਲੇ। ਕਰਬਲਾ ਤੂੰ ਲੈ ਲੈ ਕਰਬਲਾ ਜਾਣੇ ਤੂੰ ਜਾਣ ਸ਼ਾਮ ਜਾਣੇ ਮੈਂ ਸੈਨਬ ਜਾਣਾ। ਅੱਲਾ ਓ ਅਕਬਰ ਮੈਂ ਤਾਂ ਹਰ ਕਈ ਨੂੰ ਨਾਲ ਲਈ ਵੇ ਨਾ ਮੇਰੇ ਨਾਲ ਅਕਬਰ ਹੀ ਹੋਣਾ ਹੈ। ਬੀਬੀ ਆਦੀਏ ਜੇ ਤੇਰੇ ਨਾਲ ਅਕਬਰ ਹੋਇਆ ਮੈਂ ਲੈਲਾ ਦੀ ਮਿੰਨਤ ਕਰੇ ਸਾਂ ਮੇਰੇ ਨਾਲ ਕਾਸਿਮ ਏ। ਬੀਬੀ ਆਦੀਏ ਮੈਂ ਕਾਸਿਮ ਦੀ ਮਾਂ ਦੀ ਮਿੰਨਤ ਕਰੇ ਸਾਂ ਮੈਂ ਕਾਸਿਮ ਨੂੰ ਲੈ ਵੇ ਸਾਂ। ਉਹ ਜਿਹੜੇ ਰੋਵੇ ਨਾ ਉਹ ਮਿੰਬਰ ਪਿਆ ਛੋੜੇ ਨਾ ਉਹ ਵੇਲਾ ਆਇਆ ਏ ਪਰ ਮੈਂ ਰਜ਼ਾਇਨਾ ਭੈਣ ਕਹਿਨੂੰ ਲੈ ਵੈਸੇ ਮੈਂ ਤਾਂ ਅਸਰ ਨੂੰ ਹੀ ਨਾਲ ਲੈ ਵਜਣਾ ਹੈ। ਬੀਬੀ ਆਦੀਏ ਜੇ ਤੂੰ ਅਸਗਰ ਨੂੰ ਲੈ ਵਜਣਾ ਹੈ ਮੈਂ ਸਕੀਨਾ ਨੂੰ ਲੈ ਵੈਸਾ। ਅੱਲਾ ਅਕਬਰ ਫਰਮੇ ਦੇ ਨੰਮਾ ਦੀ ਜਾਈ ਕਿਹੜੀ ਕਿਹੜੀ ਕੁਰਬਾਨੀ ਦੇ ਸੇ ਮੈਂ ਤਾਂ ਸਹੀਦੇ ਚ ਸਰ ਦੇਵਣਾ ਹੈ। ਅਲੀ ਦੀ ਧੀ ਆਦੀਏ ਤੂੰ ਸਹੀਦੇ ਸਰ ਦੇ ਸੇ ਮੈਂ ਜ਼ੈਨਬ ਚਾਦਰ ਦੇ ਸਾ। ਆਦਾ ਮੈਨੂੰ ਕਹਿੰਦੇ ਜਾਤੇ ਕੁਰਾਨ ਪੜ੍ਹਨਾ ਹੈ। ਬੀਬੀ ਆਦੀਏ ਗੱਲੀ ਗੱਲੀ ਦੱਸੇ ਦੀ ਵੈਸਾ ਨਮਾ ਦੀ ਹੁਸੈਨਾ।